NDTV18 देख रहे सारे दर्शकों जी आया जिमें कि दोस्तों तुम जानते हो कि PACL दियाँ जमीन जो कि पिछले समय के मानसा के खुरद बुरद हुई उन्होंने लैके महेंद्रपाल सिंह दानगढ़ जो पिछले एक हफ्ते तो भुख हड़ताल से बैठे ने अज उन्होंने समर्थन लई हैंडीकैप्ट ऑर्गेनाइजेशन के नुमाइंदे वो भी साढ़े विचकार आए हैं और कल कल तुहानू मिलवाउंदे आ महेंद्रपाल दानगढ़ सिंह जी तो भी तुहानू पूरे मामले ना जाणू करवाउंदे आ। सत श्री अकाल जी। जिहड़े भी दर्शक देख रहे हैं जी वैसे सारिआं नूं पता गा कि अज भुख हड़ताल सत्तवें दिन च दाखल हो चुकी है जी ते तुसीं पहला तां की कहना चाहोगे दर्शकां नूं जरूर दसो। जिहड़ी समस्या जिथे आपां बैठे आ मानसा जिले च लगभग 500-600 किला जमीन आ जिथे भू माफिया दी लंबे टाइम तो अक सी उन्होंने पिछले समय माल महकमे की मिली भुगत के नाल जमीन नू सुप्रीम कोर्ट की पाबंदी के बावजूद खुरद बुरद कर दिता। उसकी जांच असी मानसा पुलिस तो 2 साल के मंगते आ रहे हैं पर मानसा पुलिस करप्ट सिस्टम के अधीन काम करती होने कारण वह जांच सिरे नहीं ला सकी। एक पुलिस अफसर ने जांच की उस जांच नू उस टाइम के SSP ने दबा दिता। अज का SSP भी टाल मटोल करता आ रहा पर नाल ही असी सिविल प्रशासन मानयोग DC साहब नू भी इनकुआरी की बेनती की सी उन्होंने 2-3 महीनों के विच वो जांच करा के दोषियों की शनाख्त करती बकायदा उन्होंने नाम केड़िया धारावान उन्होंने परचे बनते हैं लीगल DA ने वो सारी रिपोर्ट करती। DC साहब ने कहता भी ये दोषी ने इस मसले इन्होंने परचा दर्ज किया जाए पर मानसा का हंकारी SSP पता नहीं की दे कहते पता नहीं की लालच उन्होंने मिल गया वो इंसाफ देने तो भज रहा सगो साढ़े नुमाइंदा नाल भी माड़ा व्यवहार कर रहा। मैं पंजाब की जनता नूं कहना चाहूँ खास करके कैप्टन क्या तुसी कहिंदे सी असी इंसाफ देवांगे आ करांगे वाह करांगे आ तुहाडे मानसा दे विच लाया होया तुहाडा SSP पीड़ता नाल जिहड़ा बिहेवियर कर रहा जिहड़ा हंकार दिखा इहदा दिख रहा इहदे वल भी ध्यान दिओ इहो जिहे अफसरां नूं खुड्डे लैण लाओ जे जनता नूं इंसाफ देना जवाब दे ही नहीं हैगा से दिनों का मीडिया नूं जवाब नहीं दे रहा भी तू क्यों नहीं परचा कर रहा। ते मेरी तो यही कहनी है कि इन्हां जालम सरकारां ते करप्ट अफसरां दे खिलाफ आपां नूं इकट्ठे होके मोर्चाबंदी करनी चाहीदी है लड़ना चाहीदा। मेरी यही उम्मीद है कल नूं इक वड्डा रोस मार्च किया जा रहा उहदे विच तुसीं वध चढ़ के सारियां इंसाफ पसंद जथेबंदियां संघर्षी किसान मजदूर मुलाजम व्यापारी जथेबंदियों साथ देन क्योंकि जिहड़े विषय ते असीं लड़ रहे हाँ ये पल्ज कंपनी पंजाब दे विच 25 लाख गरीब हर वर्ग के लोगों का पैसा हड़प चुकी है ते उस पैसे नूं वापस दवाउण लई ही आपां लड़ रहे हैं। सत श्री अकाल। कुछ जथेबंदियां जी अज भी तुहाडे समर्थन लई आईआं ते बहुत सारे लोग जिवें समें समें ते आ रहे आ उहनां लई की कहना चाहोगे? बहुत बहुत धन्नवाद क्योंकि लड़ाई किसी एक जथेबंदी या एक इंसान की नहीं हैगी ये सारे जिहड़ियां जथेबंदियां आ रही ने उन्हां दा बहुत बहुत धन्नवाद। इत्थे महेंद्रपाल सिंह दानगढ़ जी उन्हां दी भुख हड़ताल नूं समर्थन करन लई अगड़ा जी भी आए ने आओ उन्हां नाल भी तुहानूं मिलवाउंदे आ। ਮਨਦੀਪ ਸਿੰਘ ਜੀ ਕੋਕਰੀ ਨਾਲ ਹਰਚਰਨ ਸਿੰਘ ਜੀ ਕੋਕਰੀ ਜੋ ਸਾਡੇ ਲੋਕ ਮੋਗਾ ਡਿਸਟ੍ਰਿਕਟ ਤੋਂ ਬਿਲੋਂਗ ਕਰਦੇ ਨੇ ਅਸੀਂ ਆਪਣਾ ਪੂਰਾ ਇਸ
ਲੜਾਈ ਦੇ ਵਿੱਚ ਸ਼ੁਰੂ ਤੋਂ ਸਾਥ ਦਿੰਦੇ ਆ ਰਹੇ ਹਾਂ ਔਰ ਅੱਗੇ ਵੀ ਇਸੇ ਤਰੀਕੇ ਨਾਲ ਝੱਲਦੇ ਰਵਾਂਗੇ ਔਰ ਲੜਦੇ ਰਵਾਂਗੇ। ਜਿਹੜਾ ਇਹ ਭ੍ਰਿਸ਼ਟ ਪ੍ਰਸ਼ਾਸਕ ਸਾਨੂੰ ਕੋਈ ਸਮਰਥਨ ਨਹੀਂ ਦੇ ਰਿਹਾ, ਸਾਡਾ ਕੋਈ ਹੱਲ ਨਹੀਂ ਕਰਵਾ ਰਿਹਾ, ਉਹਦੇ ਲਈ ਹਰ ਹੀਲਾ ਅਸੀਂ ਕਰਾਂਗੇ। ਧੰਨਵਾਦ। ਇਸੇ ਤਰੀਕੇ ਨਾਲ ਪਿਛਲੇ ਲੰਬੇ ਸਮੇਂ ਤੋਂ ਇਹ ਸੰਘਰਸ਼, ਜਿਵੇਂ ਤੁਸੀਂ ਜਾਣਦੇ ਹੋ ਸਾਥੀਓ, ਕਿ ਬਹੁਤ ਲੰਬੇ ਸਮੇਂ ਤੋਂ ਸੰਘਰਸ਼ ਚੱਲਦਾ ਆ ਰਿਹਾ। ਆਪਣੇ ਵਿਚਕਾਰ ਨੇ ਮਨਦੀਪ ਪੋਖਰੀ ਜੀ, ਉਹ ਵੀ ਪਿਛਲੇ ਕਾਫੀ ਲੰਬੇ ਸਮੇਂ ਤੋਂ ਸੰਘਰਸ਼ ਦੇ ਨਾਲ ਨੇ। ਮੈਂ ਚਾਹੂੰਗਾ ਵੀ ਉਹ ਵੀ ਆਪਣੇ ਵਿਚਾਰ ਰੱਖਣ। ਸਤਿ ਸ਼੍ਰੀ ਅਕਾਲ ਸਾਰੇ ਸਾਥੀਆਂ ਨੂੰ। ਸਾਥੀਓ, ਜੋ ਸਾਡਾ ਸੰਘਰਸ਼ ਚੱਲ ਰਿਹਾ, ਜੋ ਮਹਿੰਦਰਪਾਲ ਸਿੰਘ ਦਾਨਗੜ ਜੀ ਅਗਵਾਈ ਤੁਸੀਂ ਕਰ ਰਹੇ ਹੈ, ਜਿਸ ਤਰ੍ਹਾਂ ਇਹਨਾਂ ਤੁਹਾਨੂੰ ਦੱਸਤਾ ਡਿਟੇਲ ਨਾਲ, ਅਗਰ ਸਾਡੀ ਪ੍ਰੋਪਰਟੀ ਨਾ ਬਚੀ ਜਿੱਥੋਂ ਸਾਨੂੰ ਪੈਸਾ ਮਿਲਣਾ, ਅਗਰ ਖੁਰਦਬੁਰਦ ਹੋਣ ਲੱਗ ਗਈ ਸਾਨੂੰ ਪੈਸੇ ਦੀ ਪ੍ਰਾਪਤੀ ਨਹੀਂ ਹੋ ਸਕਦੀ, ਜਿੱਥੇ ਵੀ ਸਾਨੂੰ ਪ੍ਰਸ਼ਾਸਨ ਜਾਂ ਪ੍ਰਸ਼ਾਸਨ ਨਾਲ ਰਲ ਕੇ ਇਹੋ ਜਿਹਾ ਕੋਈ ਧੱਕੇਸ਼ਾਹੀਆਂ ਹੋ ਰਹੀਆਂ, ਖੁਰਦਬੁਰ ਹੋ ਰਹੀਆਂ, ਅਸੀਂ ਉਸ ਜਗ੍ਹਾ 'ਤੇ ਹਰ ਇੱਕ ਜਗ੍ਹਾ 'ਤੇ ਇਹ ਚੀਜ਼ ਧਰਨੇ ਮੁਜ਼ਾਹਰੇ ਕਰਾਂਗੇ। ਸਰਕਾਰ ਨੂੰ ਅਸੀਂ ਬੇਨਤੀ ਵੀ ਕਰਦੇ ਹਾਂ ਅਤੇ ਚੇਤਾਵਨੀ ਵੀ ਦਿੰਦੇ ਹਾਂ, ਆਉਣ ਵਾਲੇ ਸਮੇਂ 'ਚ ਅਸੀਂ ਤੁਹਾਡਾ ਵਿਰੋਧ ਕਰਦੇ ਰਵਾਂਗੇ ਇਸ ਮਸਲੇ 'ਤੇ। ਠੀਕ ਹੈ, ਇਨਸਾਫ ਦੀ ਆਵਾਜ਼ ਦੇ ਜ਼ਿਲ੍ਹਾ ਪ੍ਰਧਾਨ ਬੰਟੀ ਜੀ ਭੋਤਨਾ ਜੀ, ਮੈਂ ਚਾਹੂੰਗਾ ਕਿ ਉਹ ਵੀ ਆਪਣੇ ਵਿਚਾਰ ਜ਼ਰੂਰ ਰੱਖਣ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹਾਂਜੀ, ਜਿਵੇਂ ਸਾਰੇ ਸਾਥੀਆਂ ਨੂੰ ਪਤਾ ਹੀ ਹੈ ਕਿ ਸਾਡੇ ਜਿਹੜੇ ਕੌਮੀ ਪ੍ਰਧਾਨ ਨੇ ਜੀ ਇਨਸਾਫ ਦੀ ਆਵਾਜ਼ ਦੇ, ਲਗਾਤਾਰ ਪਿਛਲੇ ਸਮੇਂ ਤੋਂ ਇੱਕ ਚਿੱਟਫੰਡ ਕੰਪਨੀਆਂ ਦੇ ਖਿਲਾਫ ਲੜਦੇ ਆ ਰਹੇ ਹਾਂ ਅਤੇ ਪਿਛਲੇ ਇੱਕ ਹਫ਼ਤੇ ਤੋਂ ਭੁੱਖ ਹੜਤਾਲ ਦੇ ਵਿੱਚ ਬੈਠੇ ਨੇ ਜੀ ਮਾਨਸਾ ਦੇ ਵਿੱਚ ਜੀ। ਜੋ ਮਾਨਸਾ ਦੀ ਪ੍ਰੋਪਰਟੀ ਆ ਉਹਦੀ ਪੂਰੀ ਇਨਕੁਆਇਰੀ ਹੋਣ ਦੇ ਬਾਵਜੂਦ ਵੀ ਮਾਨਸਾ ਦਾ ਪ੍ਰਸ਼ਾਸਨ ਕਾਰਵਾਈ ਨਹੀਂ ਕਰ ਰਿਹਾ ਦੋਸ਼ੀਆਂ 'ਤੇ। ਉਹ ਦੋਸ਼ੀਆਂ 'ਤੇ ਕਾਰਵਾਈ ਕਰਵਾਉਣ ਦੀ ਖਾਤਰ ਹੀ ਅਸੀਂ ਜਿਹੜੀ ਇਹ ਭੁੱਖ ਹੜਤਾਲ 'ਤੇ ਬੈਠੇ ਹਾਂਗੇ। ਸੋ ਸਾਰੀਆਂ ਹੀ ਸੰਘਰਸ਼ਸ਼ੀਲ ਜਥੇਬੰਦੀਆਂ ਨੂੰ ਅਸੀਂ ਬੇਨਤੀ ਕਰਦੇ ਹਾਂ, ਇਸੇ ਸੰਬੰਧ ਦੇ ਵਿੱਚ ਅਸੀਂ ਕੱਲ੍ਹ ਨੂੰ ਰੋਸ ਮਾਰਚ ਰੱਖਿਆ ਜੀ ਮਾਨਸਾ ਦੇ ਵਿੱਚ ਜੀ। ਸੋ ਸਾਰੇ ਸਾਥੀਆਂ ਨੂੰ ਅਪੀਲ ਆ ਕਿ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਜੀ ਮਾਨਸਾ ਵਿਖੇ ਪਹੁੰਚੋ। ਮੈਡਮ ਬਲਜੀਤ ਕੌਰ ਸੇਖਾ ਜੀ, ਸ਼ਾਇਦ ਕਿਸੇ ਪਛਾਣ ਦੇ ਮੁਤਾਜ ਨਹੀਂ ਆ, ਪਿਛਲੇ ਕਾਫੀ ਲੰਬੇ ਸਮੇਂ ਤੋਂ ਸੰਘਰਸ਼ ਦੇ ਨਾਲ ਜੁੜੇ ਆ, ਆਓ ਉਹਨਾਂ ਨਾਲ ਵੀ ਗੱਲ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ, ਮੈਂ ਬਲਜੀਤ ਕੌਰ ਸੇਖਾ। ਮੈਂ ਤਾਂ ਇੱਕੋ ਹੀ ਗੱਲ ਕਹੂੰ ਸਾਰੇ, ਮਤਲਬ ਸਾਰੇ ਇਨਸਾਫ ਪਸੰਦ ਲੋਕਾਂ ਨੂੰ, ਵੀ ਆਓ ਸਾਰੇ ਰਲ ਕੇ। ਆਪਾਂ ਮਤਲਬ ਅੱਡੋ ਅੱਡ ਤੁਰੇ ਫਿਰਦੇ ਹਾਂ ਜਿਹੜੇ, ਤਾਂ ਕਰਕੇ ਆਪਾਂ ਨੂੰ ਇਨਸਾਫ ਨਹੀਂ ਮਿਲ ਰਿਹਾ, ਅਤੇ ਆਪਾਂ ਸਾਰੇ ਰਲ ਕੇ ਇਨਸਾਫ ਲਈਏ। ਸਾਰੀਆਂ ਇਨਸਾਫ ਪਸੰਦ ਜਥੇਬੰਦੀਆਂ ਨੂੰ ਬੇਨਤੀ ਹੈ ਅਤੇ ਵੀ ਆਓ ਰਲ ਕੇ ਲੜੀਏ। ਕੱਲ੍ਹ ਨੂੰ ਇੱਕ ਰੋਸ ਮਾਰਚ ਹੈ, ਇੱਕ SSP ਨੂੰ ਵੀ ਮੈਂ ਸੁਨੇਹਾ ਦੇਣਾ ਚਾਹੁੰਦੀ ਹਾਂ। 7 ਦਿਨ ਹੋ ਗਏ ਸਾਡੇ ਵੀਰ ਮਹਿੰਦਰਪਾਲ ਸਿੰਘ ਜੀ ਨੂੰ ਭੁੱਖੇ ਬੈਠਿਆਂ, ਅਤੇ ਸਾਡੇ ਸਬਰ ਦਾ ਇਮਤਿਹਾਨ ਨਾ ਲਵੇ, ਕਿਉਂਕਿ ਅਗਲੀ ਜਿਹੜੀ ਸਥਿਤੀ ਬਣੂਗੀ, ਅਗਲਾ ਜਿਹੜਾ ਮਤਲਬ ਸੰਘਰਸ਼ ਅਸੀਂ ਅਲੀਕਾਂਗੇ, ਬਹੁਤ ਜ਼ਿਆਦਾ ਤੇਜ਼ ਸੰਘਰਸ਼ ਅਲੀਕਾਂਗੇ। ਜੇ ਕੋਈ ਮਤਲਬ ਕੁਛ ਵੀ ਇੱਧਰ ਉੱਧਰ ਹੁੰਦਾ ਤਾਂ SSP ਹੀ ਜ਼ਿੰਮੇਵਾਰ ਹੋਵੇਗਾ, ਅਤੇ ਦੁਬਾਰਾ ਫਿਰ ਮੈਂ SSP ਨੂੰ ਕਹਿਣਾ ਚਾਹੁੰਦੀ ਹਾਂ, ਅਤੇ ਜੇ ਮਤਲਬ ਕੱਲ੍ਹ ਦੇ ਦਿਨ 'ਚ ਉਹਨੇ ਸੁਣਨਾ ਸੁਣ ਲਵੇ, ਅਤੇ ਨਹੀਂ ਫਿਰ ਅਗਲਾ ਸੰਘਰਸ਼ ਬਹੁਤ ਜ਼ਿਆਦਾ ਤੇਜ਼ ਹੋਊਗਾ, ਜੋ ਕੋਈ ਵੀ ਨੁਕਸਾਨ ਹੋਊਗਾ ਜਾਂ ਕੋਈ ਵੀ ਉਹਦਾ ਜ਼ਿੰਮੇਵਾਰ SSP ਅਤੇ ਪੁਲਿਸ ਪ੍ਰਸ਼ਾਸਨ ਹੀ ਹੋਵੇਗਾ ਮਾਨਸਾ ਦਾ। ਧੰਨਵਾਦ। ਬਹੁਤ ਸੀਨੀਅਰ ਆਗੂ ਬਲਵੰਤ ਭਾਈ ਰੂਪਾ ਜੀ, ਉਹ ਵੀ ਸਾਡੇ ਵਿਚਕਾਰ ਨੇ, ਉਹਨਾਂ ਦੇ ਵੀ ਵਿਚਾਰ ਤੁਹਾਨੂੰ ਸੁਣਵਾਉਂਦੇ ਹਾਂ। ਸਤਿ ਸ਼੍ਰੀ ਅਕਾਲ ਜੀ। ਪਿਛਲੇ ਲੰਬੇ ਸਮੇਂ ਤੋਂ ਚਿੱਟ ਫੰਡ ਦੇ ਖਿਲਾਫ ਆਵਾਜ਼ ਬੁਲੰਦ ਕਰੀ ਜਥੇਬੰਦੀ ਦੇ ਕੌਮੀ ਪ੍ਰਧਾਨ ਸਰਦਾਰ ਮਹਿੰਦਰਪਾਲ ਸਿੰਘ ਦਾਨਗੜ ਪਿਛਲੇ ਹਫ਼ਤੇ ਤੋਂ ਮਾਨਸਾ ਦੇ ਵਿੱਚ ਭੁੱਖ ਹੜਤਾਲ 'ਤੇ ਬੈਠੇ ਆ। ਬੜੀ ਸ਼ਰਮਨਾਕ ਗੱਲ ਆ ਗਈ ਵੀ ਇੱਕ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਨੇ, ਜੋ ਲੀਗਲ DA ਨੇ, ਬਣਦੀ ਕਾਰਵਾਈ ਸੀ ਉਹ ਪੂਰਨ ਤਸੱਲੀ ਨਾਲ ਪੂਰੀ ਕਰਕੇ ਦੋਸ਼ੀਆਂ ਦੇ ਨਾਮ ਯਾਦਗਾਰ ਕਰ ਦਿੱਤੇ ਨੇ। ਨਾਮ ਧਾਰਾ ਤਹਿਤ ਜੋ ਰਿਪੋਰਟ ਦਿੱਤੀ ਆ ਉਹਦੇ ਬਣਦੀ ਕਾਰਵਾਈ ਹੋਣੀ ਚਾਹੀਦੀ ਸੀ ਇਸ ਤੋਂ ਪਹਿਲਾਂ ਹੀ। ਨਾਲ ਹੀ ਬੜੀ ਅਫਸੋਸ ਨਾਲ ਇਹ ਗੱਲ ਕਹਿਣੀ ਪੈ ਰਹੀ ਆ ਵੀ ਜੋ ਮਾਨਸਾ ਜ਼ਿਲ੍ਹੇ ਦੇ SSP ਸਾਹਿਬ ਨੇ, ਉਹਨਾਂ ਨੂੰ ਜਨਤਾ ਨੂੰ ਕੋਈ ਮੰਨ ਲਓ ਕਿ ਸਮਝ ਨਹੀਂ ਲੱਗ ਰਹੀ ਵੀ ਉਹਨਾਂ 'ਤੇ ਕੀ ਦਬਾਅ, ਕਿਹਦਾ ਦਬਾਅ, ਸਰਕਾਰ ਦਾ ਦਬਾਅ ਜਾਂ ਕਿਸੇ ਮੰਤਰੀ ਦਾ ਦਬਾਅ ਜਾਂ ਕੋਈ ਇੱਧਰੋਂ ਲੈਣ ਦੇਣ ਹੋ ਗਿਆ ਉਹਦੀ ਝੇਪ ਦੇ ਵਿੱਚ, ਉਹ ਜਿਹੜਾ ਸਾਨੂੰ ਆ ਜਨਤਾ ਨੂੰ ਜਿਹੜੀ ਉਹ ਆ ਮਤਲਬ ਕਿ ਇਨਸਾਫ ਨਹੀਂ ਦੇ ਰਹੇ। ਸੋ ਇਹਨਾਂ ਗੱਲਾਂ ਨੂੰ
ਦੇਖਦੇ ਹੋਏ ਸਾਰੀਆਂ ਹੀ ਇਨਸਾਫ ਪਸੰਦ ਜਥੇਬੰਦੀਆਂ ਨੂੰ, ਚਾਹੇ ਉਹ ਸਟੂਡੈਂਟ ਜਥੇਬੰਦੀ ਆ, ਮਜ਼ਦੂਰ ਜਥੇਬੰਦੀਆਂ, ਕਿਸਾਨ ਜਥੇਬੰਦੀਆਂ, ਜਿੰਨੀਆਂ ਸੰਘਰਸ਼ਸ਼ੀਲ ਜਥੇਬੰਦੀਆਂ, ਉਹਨਾਂ ਨੂੰ ਮੇਰੇ ਵੱਲੋਂ ਔਰ ਪੂਰੀ ਜਥੇਬੰਦੀ ਵੱਲੋਂ ਹੱਥ ਜੋੜ ਕੇ